ਸਤਿ ਸ਼੍ਰੀ ਅਕਾਲ ਜੀ ਸਾਡੇ ਨਾਲ ਇੱਕ ਨਵੇਂ ਸਟੂਡੈਂਟ ਜੁੜ ਚੁੱਕੇ ਨੇ ਵੀਜ਼ਾ ਲੈ ਲਈ ਸੰਦੀਪ ਸਿੰਘ ਸੇਖੋਂ ਲੁਧਿਆਣਾ ਤੋਂ ਜੋ ਵੀਜ਼ਾ ਲੈਣ ਆਏ ਨੇ ਆ ਲਓ ਜੀ ਵੀਜ਼ਾ ਕੰਗ੍ਰੈਚੁਲੇਸ਼ਨ ਕਿਵੇਂ ਲੱਗ ਰਿਹਾ ਅੱਜ ਵੀਜ਼ਾ ਆ ਗਿਆ ਬਹੁਤ ਵਧੀਆ ਲੱਗ ਰਿਹਾ ਮੈਡਮ ਖੁਸ਼ ਹੋ ਹਾਂ ਜੀ ਹਾਂ ਜੀ ਮੈਡਮ ਪੂਰੇ ਖੁਸ਼ ਬਾਹਰ ਜਾਣ ਦਾ ਸੁਪਨਾ ਪੂਰਾ ਹੋ ਰਿਹਾ ਤੁਹਾਡਾ ਤੇ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਲੈਂਡਮਾਰਕ ਨਾਲ ਐਕਸਪੀਰੀਅੰਸ ਬਹੁਤ ਵਧੀਆ ਸੀਗਾ ਮੈਡਮ ਮੈਡਮ ਨੇ ਬਹੁਤ ਵਧੀਆ ਗਾਈਡ ਕੀਤਾ ਸਾਨੂੰ ਮੈਂ ਉਹਨੂੰ ਦੱਸਿਆ ਆਫਿਸ 'ਚ ਮੈਡਮ ਬਹੁਤ ਵਧੀਆ ਉਹਨਾਂ ਨੇ ਕਾਉਂਸਲਿੰਗ ਦਿੱਤੀ ਸਾਰਾ ਕੁਝ ਐਨ ਪੂਰਾ ਮੈਡਮ ਵਧੀਆ ਹੋਇਆ ਲੁਧਿਆਣਾ ਆਫਿਸ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਸੀ ਤੇ ਲੈਂਡਮਾਰਕ ਬਾਰੇ ਪਤਾ ਕਿਵੇਂ ਲੱਗਿਆ ਤੁਹਾਨੂੰ ਮੈਂ ਸੋਸ਼ਲ ਮੀਡੀਆ ਤੇ ਯੂਜ਼ ਕਰਦੇ ਆ ਮਦਰ ਵੀ ਯੂਜ਼ ਕਰਦੇ ਆ ਮੈਂ ਘਰੇ ਤੇ ਉਹਨਾਂ ਨੇ ਕਿਹਾ ਵੀ ਇੱਕ ਵਾਰੀ ਜਾ ਕੇ ਵੀ ਦੇਖੋ ਵੀ ਜਦੋਂ ਕਾਉਂਸਲਿੰਗ ਵਧੀਆ ਲੱਗੀ ਤਾਂ ਗੁਰਪ੍ਰੀਤ ਸਰ ਮਿਲੇ ਸੀ ਮੈਡਮ ਉੱਥੇ ਲੁਧਿਆਣਾ ਆਫਿਸ ਉਦੋਂ ਓਕੇ ਗੁਰਪ੍ਰੀਤ ਸਰ ਨੂੰ ਮਿਲਿਆ ਸੀਗਾ ਤੇ ਉਹਨਾਂ ਨੇ ਮੈਨੂੰ ਵਧੀਆ ਗਾਈਡ ਕੀਤਾ ਤੇ ਮੈਨੂੰ ਉਹ ਫਿਰ ਮੈਂ ਕੇਸ ਅਪਲਾਈ ਕਰਤਾ ਸੀਗਾ ਓਕੇ ਤੇ ਟਰਸਟ ਬਣ ਗਿਆ ਕਿ ਲੈਂਡਮਾਰਕ ਤੋਂ ਮੇਰਾ ਵੀਜ਼ਾ ਆ ਜਾਵੇਗਾ ਤੇ ਪਹਿਲਾਂ ਕੋਈ ਰਿਫਿਊਜ਼ਲ ਤਾਂ ਨਹੀਂ ਸੀ ਤੁਹਾਡੀ ਆਸਟ੍ਰੇਲੀਆ ਤੋਂ ਸੀਗੀ ਆਸਟ੍ਰੇਲੀਆ ਤੋਂ ਪਹਿਲਾਂ ਇੱਕ ਰਿਫਿਊਜ਼ਲ ਸੀਗੀ ਓਕੇ 2018 ਚ ਆਈ ਸੀਗੀ 2018 ਚ ਔਰ ਤੁਹਾਡੀ ਸਟੱਡੀ ਕੀ ਸੀਗੀ ਪਾਸ ਆਊਟ ਕਦੋਂ ਤੋਂ ਓਕੇ ਪਲੱਸ 2 ਕੀਤੀ ਹੋਈ ਹੈ ਆਈਲਸ ਬੈਂਡ ਸਕੋਰ ਕੀ ਨੇ ਮੈਂ ਪੀਟੀ ਸੀਗੀ ਪੀਟੀ ਕੀਤੀ ਹੋਈ ਹੈ ਓਕੇ ਹੁਣ ਕਿਹੜੇ ਕਾਲਜ ਔਰ ਕੋਰਸ ਤੁਸੀਂ ਜਾ ਰਹੇ ਹੋ ਮੈਂ ਕਿਹੜਾ ਕਾਲਜ ਜਾ ਰਹੇ ਹਾਂਜੀ ਜਨਰਲ ਬਿਜ਼ਨਸ ਦਾ ਕੋਰਸ ਹੈ ਠੀਕ ਹੈ ਤੇ ਜਿਹੜੇ ਸਾਡੇ ਵਿਊਰਸ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਕਹੋ ਮੈਡਮ ਬਈ ਵੀਜ਼ਾ ਅਪਲਾਈ ਕਰ ਲੈਂਡਮਾਰਕ ਤੋਂ ਆ ਕੇ ਬਹੁਤ ਟਰਸਟਵਰਥੀ ਹੈ ਬਹੁਤ ਵਧੀਆ ਗਾਈਡ ਕਰਦੇ ਆ ਤੇ ਸਰਵਿਸਿਜ਼ ਬਹੁਤ ਵਧੀਆ ਨੇ ਬਾਹਰ ਜਾਣ ਦਾ ਸੁਪਨਾ ਪੂਰਾ ਹੋਵੇ ਤਾਂ ਸਾਡੇ ਕਿਸੇ ਵੀ ਨਜ਼ਦੀਕੀ ਬ੍ਰਾਂਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਥੈਂਕ ਯੂ ਸੋ ਮਚ